ਮੈਂ ਜਿੰਨੀਆਂ ਪਿੱਛੇ ਜੇ ਪੰਜ ਚਾਰ ਫਿਲਮਾਂ ਦੇ ਗਿਆ ਕੀਤਾ ਜ਼ਿਆਦਾ ਤਾਂ ਉਹ ਨੀ, ਉਹ ਜਿਹੜੀਆਂ ਦੇ ਵੀ ਗਿਆ, ਉਹ ਤੁਸੀਂ ਦੋਨੇ ਭਰਾ ਹੋਰਾਂ ਨੂੰ ਕਹਿਣਾ ਵੀ ਤੁਹਾਨੂੰ ਸਵਾਲ ਨੀ, ਤੁਹਾਡੇ ਮਨ ਚ ਆਉਂਦਾ ਨੀ ਵੀ ਅਸੀਂ ਪੁੱਛੀਏ, ਤੁਸੀਂ ਬੈਠੇ ਆ ਸਾਡੇ ਨਾਲੋਂ ਸਮਾਰਟ ਨੇ ਬਹੁਤ, ਉਹ ਕਹਿੰਦੇ ਵੀ ਅਸੀਂ ਆਪਣੀ ਪਰਸਨਲ ਇੰਟਰਵਿਊ ਦੇ ਵਿੱਚ ਪੁੱਛਾਂਗੇ, ਪੁੱਛਦੇ ਨੀ ਭਾਜੀ। ਹਾਂਜੀ, ਇਹ ਮਸਲਾ ਹੈ, ਇਸੇ ਕਰਕੇ ਹੀ ਮੈਂ ਗੱਲ ਤੋਰੀ, ਇਸੇ ਕਰਕੇ ਗੱਲ ਤੋਰੀ ਭਾਈ, ਤੁਸੀਂ ਵੀ ਪੁੱਛਿਆ ਸਾਡਾ ਪਰਸਨਲ ਚ ਲਿਸਟ ਚ ਨਾ ਸੀ, ਅਸੀਂ ਤਾਂ ਕੀੜੇ ਸ਼ਾਂਤ ਕਰ ਰਹੇ ਹਾਂ। ਖਾਸ ਤੌਰ ਤੇ ਤੁਹਾਡੀ ਇੰਟਰਵਿਊ ਵਿੱਚ ਬੜਾ ਸ਼ਖੀਅਤ ਹੁੰਦਾ, ਪਤਾ ਨਹੀਂ ਕੌਣ ਹਟਾਉਂਦਾ ਹੈ ਜੀ, ਕਹਿੰਦੇ ਵੀ ਇਹ ਨਹੀਂ ਹੋਣੇ ਚਾਹੀਦੇ ਹੈਗੇ। ਕੌਣ? ਕੋਈ ਨਹੀਂ, ਤੁਹਾਡੀ ਇੰਟਰਵਿਊ ਸਾਡੀ ਹੋਈ ਨਹੀਂ ਅਰਦਾਸ ਵੇਲੇ। ਹਾਂਜੀ ਭਾਈ, ਤੁਹਾਡੇ ਨਾਲ। ਅੱਛਾ, ਪ੍ਰਿੰਸੀਪਲ ਜਿਵੇਂ ਤੁਹਾਡਾ ਕਿਰਦਾਰ ਸਾਧੂ ਸਿੰਘ ਦਾ, ਤਾਂ ਉਹ ਕਿਰਦਾਰ ਦੇ ਵਿੱਚ ਵੀ ਦਿਖਾਇਆ ਗਿਆ ਕਿ ਪਹਿਲਾਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੋਇਆ, ਪਾਪ ਜਾਂ ਕਹਿ ਲਈਏ ਪਾਪ ਹੋਇਆ, ਮਜਬੂਰੀ 'ਚ ਹੋਇਆ ਜਾਂ ਪਾਪ ਹੋਇਆ, ਪਰ ਤੁਹਾਨੂੰ ਉਹਨਾਂ ਚੀਜ਼ਾਂ 'ਚੋਂ ਬਾਹਰ ਕੱਢਣ ਵਾਲੇ ਜਾਂ ਸਮਝਣ ਵਾਲੇ ਇੱਕ ਗੁਰਮੁਖ ਸਿੰਘ ਸੀਗੇ। ਉਹ ਲੱਗਦਾ ਕਿ ਹਰੇਕ ਦੀ ਜ਼ਿੰਦਗੀ ਵਿੱਚ ਅਜਿਹੀ ਇੱਕ ਗੁਰਮੁਖ ਸਿੰਘ ਚਾਹੀਦਾ, ਕਿਉਂਕਿ ਅਸੀਂ ਅੰਦਰ ਦੇਖ ਚਾਹੀਦਾ ਨਹੀਂ, ਚਾਹੀਦਾ ਨਹੀਂ। ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਿੰਡ 'ਚ, ਉਹ ਪਿੰਡ ਦੂਰ ਦੀ ਗੱਲ ਆ, ਮੁਹੱਲੇ 'ਚ ਹੀ ਇੱਕ ਗੁਰਮੁਖ ਸਿੰਘ ਹੁੰਦਾ। ਗੱਲ ਆ ਸਾਡੀ ਉਹ ਗੁਰਮੁਖ ਸਿੰਘ ਨਾਲ ਬੰਨਦੀ, ਉਸ ਗੁਰਮੁਖ ਸਿੰਘ ਦਾ ਸਾਡੇ ਪ੍ਰਤੀ ਪਿਆਰ ਔਰ ਸਾਡਾ ਉਹਦੇ ਪ੍ਰਤੀ ਉਹਦੀ ਗੱਲ ਮੰਨਣ ਦੀ ਨੇਚਾ, ਉਹਦਾ ਸਮਝਾਉਣ ਦਾ ਤਰੀਕਾ। ਜਦੋਂ ਅਸੀਂ ਆਹ ਨਹਿਰ ਵਾਲਾ ਕਰੀ ਜਾਂਦੇ ਸੀ ਨਾ, ਤਾਂ ਉਹ ਮਾਹੌਲ ਨਹੀਂ ਬਣ ਰਿਹਾ ਸੀ। ਭਾਅ ਜੀ ਨੇ ਮੈਨੂੰ, ਭਾਅ ਜੀ ਨਾਲ ਹੁਣ ਕਰਨ ਲੱਗਿਆ ਸੀ ਮੈਂ ਸੀਨ, ਅਤੇ ਭਾਅ ਜੀ ਮੈਨੂੰ ਕਹਿੰਦੇ ਵੀ ਪ੍ਰਿੰਸ ਵੀ ਇੱਦਾਂ ਕਰਕੇ ਐਂ ਜੇ ਹੋਵੇ ਨਾ, ਫਿਰ ਉਹ ਪੀਕ ਤਿੱਕਰ ਗੱਲ ਪਹੁੰਚੂਗੀ, ਜਿਹੜਾ ਉਹ ਗੱਲ ਫੜ ਕੇ ਨਹੀਂ। ਭਾਅ ਜੀ ਵੱਡੇ ਵੀ ਵੱਡੇ ਆ ਸਾਡੇ ਤੋਂ, ਵੈਸੇ ਵੀ ਮੈਂ ਥੋੜ੍ਹਾ ਜਿਹਾ ਝਿੜਦਾ ਵੀ ਹੁੰਦਾ ਵੀ ਠੀਕ ਨਹੀਂ ਲੱਗਦਾ ਜਾਂ ਕਰਕੇ, ਪਰ ਭਾਅ ਜੀ ਕਹਿੰਦੇ ਨਹੀਂ ਵੀ ਕਰੈਕਟਰ ਦੀ ਇੱਥੇ ਜ਼ਰੂਰਤ ਆ। ਉਹ ਜਿਹੜਾ ਫੜ ਕੇ ਕਹਿੰਦਾ ਵੀ ਹਾਂ ਮੈਂ ਹੈਗਾ ਨਰਪੋ, ਉਦੋਂ ਬਾਅਦ ਫਿਰ ਉਹ ਜਾਂਦਾ, ਫਿਰ ਉਹਦੇ ਥੱਪੜ ਪੈਂਦਾ। ਸਾਡੇ ਨੇੜੇ ਤੇੜੇ ਗੁਰਮੁਖ ਸਿੰਘ ਹੈਗੇ ਆ, ਸਾਨੂੰ ਉਹਨਾਂ ਨੂੰ ਸਮਝਣ ਦੀ ਲੋੜ ਆ, ਉਹਨਾਂ ਦੀ ਗੱਲ ਮੰਨਣ ਦੀ ਲੋੜ ਆ। ਆਪਣੇ ਘਰੇ ਹੀ ਹੁੰਦੇ ਆ, ਵੱਡਾ ਭਰਾ ਤੁਹਾਡਾ ਕੌਣ ਆ, ਪਛਾਣਨ ਦੀ ਲੋੜ ਹੈ, ਪਛਾਣਨ ਦੀ ਲੋੜ। ਗੁਰਮੁਖ ਸਿੰਘਾਂ ਨੂੰ ਬਾਬਿਆਂ ਨੇ ਢੱਕਿਆ ਹੋਇਆ, ਡੇਰਿਆਂ ਨੇ ਢੱਕ ਲਿਆ, ਉੱਧਰ ਨਹੀਂ ਜਾਣ ਦਿੰਦੇ ਸਾਨੂੰ। ਗੁਰਮੁਖ ਸਿੰਘ ਨੇ ਇਹ ਨਹੀਂ ਕਹਿਣਾ, ਉਹ ਤੁਹਾਨੂੰ ਚੰਗਾ ਸੰਦੇਸ਼ ਦੇ ਦੂਗਾ ਮਹਾਰਾਜ ਦਾ, ਚੰਗੀ ਗੱਲ ਦੱਸ ਦੂਗਾ, ਪਰ ਇਹ ਨਹੀਂ ਕਹੇਗਾ ਤੁਹਾਡੇ ਮੁੰਡਾ ਹੋਏਗਾ। ਗੁਰਮੁਖ ਸਿੰਘ ਕਹਿ ਹੀ ਨਹੀਂ ਸਕਦਾ, ਗੁਰਮੁਖ ਸਿੰਘ ਨੇ ਇਹ ਨਹੀਂ ਕਹਿਣਾ ਤੁਹਾਡੀ ਮੱਝ ਸੂਣ ਵਾਲੀ ਕੱਟੀ ਹੋਏਗੀ, ਠੀਕ ਹੈ ਨਾ। ਗੁਰਮੁਖ ਸਿੰਘ ਨੇ ਤੁਹਾਡੇ ਪਾਸਪੋਰਟ ਦੇ ਉੱਤੇ ਸਾਈਨ ਨਹੀਂ ਕਰਕੇ ਦੇਣੇ, ਲੱਗ ਗਿਆ ਵੀਜ਼ਾ ਜਾ। ਮੇਰੇ ਕਹਿਣ ਦੀ ਗੱਲ ਹੈ ਕਿ ਗੁਰਮੁਖ ਸਿੰਘ ਕਹਿੰਦਾ ਮੇਰੇ ਨਾਲ ਸੁਹਜ ਦੀ ਗੱਲ ਕਰ ਲਓ, ਸਵਾਦ ਦੀ ਗੱਲ ਕਰ ਲਓ, ਮੇਰੇ ਨਾਲ ਤੁਸੀਂ ਕੋਈ ਗਿਆਨ ਗੋਸ਼ਟੀ ਕਰ ਲਓ, ਮੇਰੇ ਨਾਲ ਬਹਿ ਕੇ ਕੁਛ ਪੁੱਛ ਲਓ, ਕੁਛ ਦੱਸ ਦਿਓ। ਗੁਰਮੁਖ ਸਿੰਘ ਉਹ ਤਾਂ ਕਹਿ ਸਕਦਾ, ਸਾਨੂੰ ਚਾਹੀਦੇ ਨੇ ਸ਼ੋਰਟੀ ਦੇਣ ਵਾਲੇ ਬਾਬੇ, ਠੀਕ ਹੈ, ਗਰੰਟੀਆਂ ਵਾਲੇ ਬਾਬੇ, ਤੁਰੰਤ ਵਾਲੇ ਬਾਬੇ, ਉਹ ਜਿਹੜੇ ਨਾ ਉਹ ਤੁਹਾਨੂੰ ਨਹੀਂ ਲੱਭਣਗੇ। ਇਸ ਕਰਕੇ ਤੁਸੀਂ ਕਈ ਗੁਰਮੁਖ ਸਿੰਘਾਂ ਦੇ ਉੱਪਰ ਦੀ ਲੰਘ ਕੇ ਬਾਬੇ ਕੋਲ ਜਾਂਦੇ ਹੋ। ਯੈਸ ਸਰ।
ਪ੍ਰਿੰਸਰ ਇੱਥੇ ਐਪਰੀਸੀਏਸ਼ਨ ਦੀ ਗੱਲ ਚੱਲ ਰਹੀ ਹੈ ਤੇ ਮੈਂ ਕਹਿੰਦੀ ਇੱਕ ਹੋਰ ਸੁਨੇਹਾ ਤੁਹਾਨੂੰ ਲਗਾ ਹੀ ਦਵਾਂ। ਜਦੋਂ ਅਰਦਾਸ ਦਾ ਪ੍ਰੀਮੀਅਰ ਚੰਡੀਗੜ੍ਹ ਦੇ ਵਿੱਚ ਹੋਇਆ ਤੇ ਉੱਥੇ ਪ੍ਰਿਯੰਕਾ ਚੋਪੜਾ ਦੀ ਸਿਸਟਰ ਮਨਾਲਾ ਚੋਪੜਾ ਆਏ ਸੀ ਤੇ ਉਹਨਾਂ ਨੂੰ ਜਦੋਂ ਕਿਰਦਾਰ ਬਾਰੇ ਪੁੱਛਿਆ ਗਿਆ ਵੀ ਤੁਹਾਨੂੰ ਕੀ ਸਭ ਤੋਂ ਚੰਗਾ ਲੱਗਾ, ਕਹਿੰਦੇ ਕਹਾਣੀ ਬਹੁਤ ਚੰਗੀ ਹੈ ਪਰ ਮੈਨੂੰ ਸਾਧੂ ਸਿੰਘ ਜੀ ਦਾ ਕਿਰਦਾਰ ਬਹੁਤ ਚੰਗਾ ਲੱਗਿਆ ਤੇ ਜੇ ਮੈਨੂੰ ਇੱਥੇ ਮਿਲਦੇ ਹੋ ਮੇਰਾ ਨਾ ਇੱਕ ਤਸਵੀਰ ਖਿਚਾਉਣਾ ਚਾਹੁੰਦਾ। ਵਾਹਿਗੁਰੂ। ਅੱਛਾ ਜੀ, ਪ੍ਰਿਯੰਕਾ ਚੋਪੜਾ ਦੀ ਸਕੀ ਭੈਣ ਕਜਨ ਬਹੁਤ ਚੰਗਾ ਲੱਗਦਾ। ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਲੋਰੀ ਸੀਰੀਅਲ ਚੱਲਦਾ ਸੀ ਭਾਜੀ ਦਾ, ਮੈਂ ਸੀਰੀਅਲ ਦੇਖਿਆ ਚੈਂਪੀਅਨ, ਤੇ ਉਦੋਂ ਬਾਅਦ ਪਰਛਾਵੇਂ ਮੇਰੀ ਮਾਤਾ ਬਹੁਤ ਦੇਖਦੇ ਸੀਗੇ ਵੀ ਬਹੁਤ ਘੱਟ ਟੀ ਵੀ ਆਪਣੇ ਘਰੇ ਚੱਲਦਾ ਸੀਗਾ, ਜਿਵੇਂ ਆਪਣੇ ਜ਼ਿਮੀਦਾਰਾਂ ਦੇ ਹੁੰਦਾ ਹੀ ਆ ਵੀ ਖਬਰਾਂ ਵੇਲੇ ਜਾਂ ਰਮਾਇਣ ਚੱਲਦੀ ਸੀ ਜਾਂ ਹੋਰ ਜਾਂ ਝਾਂਸੀ ਕੀ ਰਾਣੀ, ਉਦੋਂ ਜ਼ਿਆਦਾ ਉਹੀ ਚੱਲਦੇ ਸੀ ਅਤੇ ਪਰਛਾਵੇਂ ਜ਼ਰੂਰ ਸਾਡੇ ਘਰੇ ਦੇਖਿਆ ਜਾਂਦਾ ਸੀ। ਮੈਂ ਉਹਦੇ ਉਦੋਂ ਬਾਅਦ ਭਾਅ ਜੀ ਦਾ ਸੀਰੀਅਲ ਆਇਆ ਲੋਰੀ, ਭਾਅ ਜੀ ਦੇ ਬ੍ਰਦਰ ਸਾਡੇ ਰੇਲਵੇ ਸਟੇਸ਼ਨ 'ਤੇ ਉਹਨਾਂ ਦੀ ਡਿਊਟੀ ਸੀਗੀ, ਪੁਲਿਸ 'ਚ ਆ ਗਏ ਉਹ, ਉਦੋਂ ASI ਸੀ ਮਤਲਬ ਇੰਸਪੈਕਟਰ ਸੀ ਰੇਲਵੇ ਪੁਲਿਸ 'ਚ। ਸਾਨੂੰ ਲੱਗ ਗਿਆ ਪਤਾ ਵੀ ਉਹ ਘੁੱਗੀ ਭਾਅ ਜੀ ਦੇ ਭਰਾ, ਅਸੀਂ ਬਿਨਾਂ ਗੱਲੋਂ ਵੀ ਸੈਰ ਕਰਕੇ ਆਈਏ ਉੱਧਰ, ਪੰਜ ਸੱਤ ਜਣੇ ਗਏ, ਭਾਅ ਜੀ ਕੀ ਹਾਲ, ਠੀਕ ਪੁੱਛਣਾ ਇਹਨਾਂ ਦਾ, ਘੁੱਗੀ ਭਾਅ ਜੀ ਠੀਕ, ਹਾਂ ਠੀਕ ਹੈ, ਕੀ ਚੱਲ ਰਿਹਾ ਕਦੋਂ ਆ ਰਹੇ। ਉਦੋਂ ਇੱਕ ਪ੍ਰੋਗਰਾਮ ਉਹ ਬੈਂਟਸੀ ਵਾਲੇ ਮੁੰਡੇ ਨੇ ਕਰਾਇਆ ਸੀ, ਤੁਸੀਂ ਆਏ ਸੀ, ਸਾਨੂੰ ਲੱਗ ਗਈ ਖਬਰ ਅੱਛਾ ਵੀ ਉੱਥੇ ਹੋ ਰਿਹਾ। ਮੈਨੂੰ ਲੱਗਦਾ ਵੀ ਪੌਣੇ ਸ਼ਹਿਰ ਨੂੰ ਅਸੀਂ ਦੱਸਿਆ ਹੋਊਗਾ ਵੀ ਪ੍ਰੋਗਰਾਮ ਹੋ ਰਿਹਾ, ਤੁਹਾਨੂੰ ਤਾਂ ਨਹੀਂ ਪਤਾ, ਉੱਥੇ ਆ ਰਹੇ ਪਰਚਿਆਂ ਤੋਂ ਪਹਿਲਾਂ ਹੀ ਪਤਾ। ਹੁਣ ਜਿੱਥੇ ਜਿਹੜੇ ਬੰਦਿਆਂ ਨਾਲ ਤੁਸੀਂ ਐਂ ਜੁੜੇ ਹੁੰਦੇ ਆ ਤੁਹਾਨੂੰ ਘੈਂਟ ਲੱਗਦੇ ਹੁੰਦੇ। ਫਿਰ ਲੋਰੀ ਸੀਰੀਅਲ ਸੀਗਾ ਭਾਅ ਜੀ ਦਾ, ਕਿਆ ਹੀ ਬਾਤ ਸੀ ਉਹ ਢੱਡਾ ਸਾਹਿਬ ਦਾ, ਹੈ ਨਾ ਵੀ ਜਦੋਂ ਉਹ ਹੁੰਦਾ ਨਾ, ਜਦੋਂ ਮੈਂ ਪਹਿਲੀ ਅਰਦਾਸ ਕੀਤੀ ਤਾਂ ਭਾਅ ਜੀ ਉੱਥੇ ਬਹਿ ਕੇ ਸਾਨੂੰ ਗੱਲਾਂ ਸੁਣਾਉਂਦੇ ਸੀ ਅਤੇ ਪਹਿਲਾ ਸੈੱਟ ਸੀਗਾ ਉਹ, ਮੈਂ 7 ਵਜੇ ਦਾ ਕਾਲ ਟਾਈਮ ਹੁੰਦਾ ਸੀ, ਅਸੀਂ 6:15 ਵਜੇ ਨੂੰ ਉੱਥੇ ਆ ਕੇ ਰੈਡੀ ਹੋ ਕੇ, ਭਾਅ ਜੀ ਉੱਥੇ ਧੁਨੀ ਧਨੀ ਬਲੀ ਜਾਂਦੀ, ਕਿਫੀ ਭਾਈ ਬੈਠੇ, ਬਲਜੀਤ ਭਾਅ ਜੀ, ਅਸੀਂ ਸਾਰੇ ਜਣੇ ਕੋਲੇ ਬਹਿ ਜਾਂਦੇ ਸੀ ਆ ਕੇ। ਜਦੋਂ ਤੁਹਾਨੂੰ ਉਵੇਂ ਮਿਲਦੇ ਆ ਤਾਂ ਫਿਰ ਤੁਹਾਡੇ ਤੋਂ ਕੰਮ ਕਿਉਂ ਨਾ ਵਧੀਆ ਹੋਊਗਾ, ਤੁਸੀਂ ਵਧੀਆ ਕਰੈਕਟਰ ਕਿਉਂ ਨਾ ਕਰੋਗੇ, ਤੁਸੀਂ ਜਿਹੜੇ ਥੈਂਕ ਯੂ ਮੈਨੂੰ ਜਿੰਨਾ ਸਵਾਦ ਆਉਂਦਾ ਨਾ ਘੁੱਗੀ ਭਾਅ ਜੀ ਨਾਲ ਕੰਮ ਕਰਕੇ ਕੋਲੇ ਬਹਿ ਕੇ, ਉਹ ਜਿਹੜਾ ਕਰੈਕਟਰ ਹੋਇਆ ਭਾਅ ਜੀ ਦਾ ਕਰੈਕਟਰ ਲੋਰੀ ਚ ਇੱਦਾਂ ਦਾ ਕਰੈਕਟਰ ਸੀ, ਕਿਆ ਬਾਤ, ਵੀ ਉਸ ਮੈਨੂੰ ਸੀਨ ਭੁੱਲਦਾ ਨੀ, ਉਹਦੀ ਮਾਂ ਦੀ ਗੱਲ ਕਰਦਾ ਅੱਜ ਵੀ ਮੈਨੂੰ ਯਾਦ ਆ ਐਲਫਾ ਪੰਜਾਬੀ ਤੇ, ਉਹ ਜਿਹੜਾ ਮੈਂ ਓਨਾ ਸੰਤੁਸ਼ਟ ਹੋਇਆ ਜਦੋਂ ਉਦੋਂ ਮੈਨੂੰ ਸੋਚਦਾ ਸੀ ਕਿਤੇ ਮੌਕਾ ਮਿਲੂਗਾ ਨਾ ਯਾਰ ਮੈਂ ਵੀ ਐਂ ਰੋਲ, ਪਰ ਵਾਹਿਗੁਰੂ ਨੇ ਸੁਣੀ ਔਰ ਘੁੱਗੀ ਭਾਅ ਜੀ ਦੇ ਨਾਲ ਹੀ ਵਧੀਆ ਹੋਇਆ ਜੀ, ਬਹੁਤ ਆਪਣੀ ਬੇਟੀ ਦੇ ਨਾਲ ਆਪਣੇ ਹੱਥਾਂ ਦੇ ਨਾਲ ਉਹਨੂੰ ਖਤਮ ਕਰਨਾ, ਸਰ ਉਸ ਬਾਪ ਦਾ ਇਮੋਸ਼ਨ ਉਹਨੂੰ ਕਿਵੇਂ ਤੁਸੀਂ ਦੇਖਦੇ ਹੋ, ਔਰ ਆਡੀਅੰਸ ਨੂੰ ਉਸ ਕਿਰਦਾਰ ਲਈ ਇੰਨੀ ਐਪਰੀਸੀਏਸ਼ਨ ਹੈ ਜਿੱਥੇ ਪੰਮੇ ਨੂੰ ਮਿਲੇ ਉੱਥੇ ਇਸ ਕਿਰਦਾਰ ਨੂੰ, ਉਸ ਨੂੰ ਕਿਵੇਂ? ਦੇਖੋ ਪੰਮੇ ਦਾ ਕਿਰਦਾਰ ਹੈ ਨਾ ਜਿਹੜਾ ਉਹ ਰਿਹਾ ਯੂਥ 'ਚ, ਮੁੰਡਿਆਂ 'ਚ, ਉਹ ਯੰਗ ਜਨਰੇਸ਼ਨ 'ਚ ਜਿਹੜਾ ਇਹ ਕਿਰਦਾਰ ਆ, ਇਹ ਮੈਨੂੰ ਜਿਹੜੇ ਧੀਆਂ ਭੈਣਾਂ ਅਤੇ ਹੋਰ ਸਾਰੇ ਹੈ ਨਾ ਘਰਾਂ ਦੇ ਵਿੱਚ ਉੱਥੋਂ ਤਿੱਕਰ ਲੈ ਕੇ ਗਏ, ਔਰ ਅਸੀਂ ਕਰਮਾਂ ਵਾਲੇ ਹਾਂ ਵੀ
ਜਵਾਕਾਂ ਦੇ ਨਾਲ ਜਾਂ ਹੋਰ ਜਿਵੇਂ ਜੱਗੀ ਨੇ ਗੱਲ ਕੀਤੀ ਅੱਖਾਂ ਵਾਲੀ ਗੱਲ ਕੀਤੀ ਵੀ ਹੋ ਸਕਦਾ ਘਰੇ ਘੁਰੇ ਆਪਾਂ ਆਪਦੇ ਭਤੀਜੇ ਭਤੀਜਿਆਂ ਨੂੰ ਉਵੇਂ ਡਾਂਟਦੇ ਹੋਈਏ ਪਰ ਅਸੀਂ ਇੰਨੇ ਕਰਮ ਵਾਲੇ ਹਾਂ ਵੀ ਅਸੀਂ ਜਦੋਂ ਰੋਲ ਕਰਦੇ ਹਾਂ ਨਾ ਉਹਦੇ 'ਚ ਸਾਨੂੰ ਮੌਕਾ ਮਿਲ ਜਾਂਦਾ ਇੱਕ ਉੱਦਾਂ ਦਾ ਮਾਹੌਲ ਦਿਖਾਉਣ ਜਿਹੜਾ ਇਹ ਕਰੈਕਟਰ ਆ ਇਹ ਬਸ ਉਹ ਅਰਦਾਸ ਦੀ ਦੇਣੀ ਮੈਂ ਜਿਵੇਂ ਪਹਿਲਾਂ ਵਾਲੀ ਗੱਲ ਸੀ ਵੀ ਬਾਈ ਕਹਿੰਦੇ ਰੋਲ ਕਰਨਾ ਮੈਂ ਕਿਹਾ ਪੇਪਰ ਔਖਾ ਕਹਿੰਦੇ ਕੋਈ ਨਹੀਂ ਕੱਢ ਲਏਗਾ ਵਾਲੀ ਗੱਲ ਹੋਈ ਕਹਿੰਦਾ ਘੁੱਗੀ ਭਾਅ ਜੀ ਹੈਗੇ ਤੇਰੇ ਤੋਂ ਮੂਹਰੇ ਬੈਠੇ ਪੇਪਰ ਦਿੰਦੇ ਪਰਚੀ ਪੁਰਚੀ ਦੇ ਦੇਣਗੇ ਬਸ ਥੈਂਕ ਯੂ ਜੀ ਬਹੁਤ ਚੰਗਾ ਲੱਗਿਆ ਦੇਖੋ ਇੱਕ ਕਲਾਕਾਰ ਦਾ ਜਿਵੇਂ ਜਦੋਂ ਸਟੇਜ ਤੇ ਨਾਟਕ ਕਰਦੇ ਸੀ ਜਾਂ ਉਹ ਵੀ ਤਾੜੀਆਂ ਦੇ ਭੁੱਖੇ ਹੁੰਦੇ ਆ ਹੁਣ ਉਹ ਤਾੜੀਆਂ ਉਹ ਸਟੇਜ ਤੇ ਲਾਈਵ ਦਿਖ ਜਾਂਦੀਆਂ ਸੀ ਹੁਣ ਜਿਵੇਂ ਸੋਸ਼ਲ ਮੀਡੀਆ ਆ ਗਿਆ ਜਾਂ ਲੋਕਾਂ ਨੂੰ ਗੱਲ ਕਹਿਣ ਲੱਗ ਗਏ ਉਹ ਚੰਗਾ ਲੱਗਦਾ ਜਦੋਂ ਇੱਕ ਕਰੈਕਟਰ ਦੀ ਤੁਹਾਨੂੰ ਉਹ ਮਿਲਦੀ ਔਰ ਤੁਸੀਂ ਕਿਤੇ ਨਾ ਕਿਤੇ ਸ਼ੁਰੂ ਤੋਂ ਲੈ ਕੇ ਉਹ ਚੱਲੇ ਹੁੰਦੇ ਵੀ ਯਾਰ ਮੈਂ ਇਹਦਾ ਮੈਂ ਵੀ ਇਹ ਇਸ ਕਿਸਮ ਦਾ ਕਰੈਕਟਰ ਹੈ ਵੀ ਜਦੋਂ ਚਾਰ ਜਣਿਆਂ ਨੂੰ ਤੁਹਾਡੇ ਤੋਂ ਉਮੀਦ ਹੁੰਦੀ ਹੈ ਵੀ ਬਾਈ ਕਹਿੰਦੇ ਯਾਰ ਤੂੰ ਕਰ ਇਹ ਰੋਲ ਅਤੇ ਉਹ ਜਦੋਂ ਐਂ ਹੁੰਦਾ ਤਾਂ ਫਿਰ ਮਜ਼ਾ ਆਉਂਦਾ ਚੰਗਾ ਲੱਗਦਾ ਆਹ ਦੇਖ ਹੁਣ ਤੁਸੀਂ ਤਾਂ ਕਹਿੰਦੇ ਹੋ ਬੋਲਦੇ ਨੀ ਜੇ ਮੈਂ ਕਿਹਾ ਦਿਆ ਹੁਣ ਤਿੰਨ ਚਾਰ ਜਣੇ ਲੱਗ ਗਏ ਇੱਥੋਂ ਪਤਾ ਲੱਗਦਾ ਵੀ ਤੁਸੀਂ ਕਿਸੇ ਨੂੰ ਗੱਲ ਕਰ ਨਹੀਂ ਦਿੰਦੇ ਗੱਲ ਇੰਨੀ ਕਿਸੀ ਪਰ ਮੈਂ ਤੁਹਾਡਾ ਕਸੂਰ ਨਹੀਂ ਕੱਢ ਰਿਹਾ ਸੀ ਮੈਂ ਇਹਨਾਂ ਨੂੰ ਹੀ ਫਰੋਲ ਰਿਹਾ ਸੀ ਵੀ ਯਾਰ ਤੁਸੀਂ ਕਿਉਂ ਨਹੀਂ ਬੋਲਦੇ ਹਾਂਜੀ ਮੈਂ ਇਸੇ ਗੱਲ ਤੇ ਗੱਲ ਕਰਨੀ ਸੀਗੀ ਜਿੱਦਾਂ ਤੁਸੀਂ ਕਰੈਕਟਰ ਕੀਤਾ ਜੀ ਤੁਹਾਡੇ ਕਰੈਕਟਰ ਚੋਂ ਨਾ ਤਾਂ ਪ੍ਰਿੰਸ ਨਜ਼ਰ ਆਇਆ ਜੀ ਨਾ ਹੀ ਪੰਮਾ ਨਜ਼ਰ ਆਇਆ ਜੀ ਤੇ ਇਸ ਕਰੈਕਟਰ ਤੋਂ ਪਹਿਲਾਂ ਤੁਸੀਂ ਜਿੱਦਾਂ ਦਾੜੀ ਵਧਾ ਰਹੇ ਸੀਗੇ ਜੀ ਤੁਸੀਂ ਪ੍ਰਿੰਸ ਤੋਂ ਕਿੰਨਾ ਕੁ ਦੂਰ ਹੋ ਜਾਂ ਪੰਮੇ ਤੋਂ ਦੇਖੋ ਇਹ ਪਤਾ ਨਹੀਂ ਹੁਣ ਵਾਹਿਗੁਰੂ ਜੀ ਦੀ ਮਿਹਰ ਹੈ ਵੀ ਜਦੋਂ ਕਿਤੇ ਕੋਈ ਰੋਲ ਕਰਦੇ ਹਾਂ ਇੱਕ ਮੇਰਾ ਥੋੜ੍ਹਾ ਜਿਹਾ ਹੈਗਾ ਵੀ ਲਿਖਦਾ ਕਰਕੇ ਨਾ ਮੈਨੂੰ ਪਤਾ ਲੱਗ ਜਾਏ ਵੀ ਮੈਂ ਹੈਗਾ ਫਿਲਮ 'ਚ ਮੈਂ ਜਾਣ ਲੱਗ ਜਾਂਦਾ ਕੋਲ ਬਹਿਣ ਲੱਗ ਜਾਂਦਾ ਜਿਵੇਂ ਘੁੱਗੀ ਭਾਅ ਜੀ ਦਾ ਵੀ ਕਰੈਕਟਰ ਵੀ ਰਾਈਟਿੰਗ 'ਚ ਵੀ ਜਿਵੇਂ ਬਹੁਤ ਚੀਜ਼ਾਂ ਜਿਹੜੀਆਂ ਬਾਈ ਦੱਸਦੇ ਹੁੰਦੇ ਪਹਿਲੀ ਅਰਦਾਸ ਵੀ ਦੂਜੀ ਵੀ ਇਹਦੇ 'ਚ ਵੀ ਉਹ ਮੇਰਾ ਰਾਈਟਿੰਗ ਵਾਲਾ ਜਿਹੜਾ ਚੱਕਰ ਆ ਉਹ ਮੈਂ ਜਦੋਂ ਇਨਵੋਲਵ ਹੋਣਾ ਸ਼ੁਰੂ ਹੁੰਦਾ ਨਾ ਵੀ ਬੈਠੇ ਸੁਣਦਾ ਪਿਆ ਨਾਲ ਹੋਰ ਨਹੀਂ ਤਾਂ ਬੋਲੀ ਜਾਂਦੇ ਤਾਂ ਮੈਂ ਹੱਥ ਨਾਲ ਲਿਖੀ ਜਾਂਦਾ ਹੈ ਨਾ ਜਿਵੇਂ ਬਾਈ ਦੇ ਨਾਲ ਮੈਂ ਮੈਕਸੀਕੋ ਜਾ ਵੜਿਆ ਸੀਗਾ ਉਦੋਂ ਉੱਥੇ ਬਹਿ ਕੇ ਹਾਂ ਉਦੋਂ ਬਾਈ ਲਿਖਦੇ ਪਏ ਸੀ ਵੀ ਮੈਨੂੰ ਮਜ਼ਾ ਆਉਂਦਾ ਨਾਲੇ ਤਾਂ ਉੱਥੇ ਘੁੰਮ ਗਿਆ ਫ੍ਰੀ 'ਚ ਸਵਾਦ ਲੈ ਕੇ ਆਇਆ ਨਾਲੇ ਉੱਥੇ ਉਹ ਸੰਗਤ ਦਾ ਮੌਕਾ ਮਿਲਿਆ ਉਹ ਕਰਦੇ ਕਰਦੇ ਉਹ ਕਰੈਕਟਰ ਆਪਦੀ ਥਾਂ ਆਪ ਲੈ ਲੈਂਦਾ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ ਤੁਸੀਂ ਬਠਿੰਡੇ ਗਏ ਗੋਲ ਡਿੱਗੀ ਦੇ ਕੋਲ ਦੀ ਕ੍ਰੋਸ ਕੀਤੇ ਤੁਸੀਂ ਚਿਕਨ ਨਹੀਂ ਖਾਂਦੇ ਉੱਥੇ KFC ਦਾ ਸ਼ੋਰੂਮ ਹੈ ਪਰ ਤੁਸੀਂ ਲੰਘਦੇ ਕਰਦੇ ਹੋ ਦੇਖ ਲਿਆ ਚਾਰ ਸਾਲ ਬਾਅਦ ਤੁਹਾਡਾ ਦੋਸਤ ਆਇਆ ਉਦੋਂ ਪਹਿਲਾਂ ਤੁਸੀਂ ਤਾਂ ਚਿਕਨ ਖਾਂਦੇ ਨਹੀਂ ਅਤੇ KFC ਦੀ ਗੱਲ ਕਦੀ ਚੱਲਣੀ ਬਾਹਰੋਂ ਆਇਆ ਤੁਹਾਡਾ ਕੋਈ ਦੋਸਤ ਤੁਸੀਂ ਬਾਹਰ ਹੈ ਸ਼ਹਿਰ 'ਚ ਨਹੀਂ ਹੈਗੇ ਉਹਨੇ ਤੁਹਾਨੂੰ ਪੁੱਛਿਆ ਵੀ ਯਾਰ ਮੈਂ ਆਇਆ ਸੀ ਬਠਿੰਡੇ KFC ਖਾਣਾ ਰਾਤ ਨੂੰ 10-11 ਵਜੇ ਇੱਥੇ KFC ਦਾ ਹੈਗਾ ਤੁਸੀਂ ਐਂ ਦੱਸੋਗੇ ਵੀ ਉਹਦੇ ਨਾਲ ਆਏ ਸੋ ਸੇਮ ਆਪਾਂ ਸ਼ਬਦ ਹੈ ਉੜਾੜਾ ਸਿੱਖਿਆ ਕੀਤਾ ਉਹ ਜਦੋਂ ਕੁਛ ਬੋਲਣਾ ਕਰਨਾ ਉਹ ਸ਼ਬਦ ਆਪੇ ਉੱਭਰਦੇ ਹੁੰਦੇ ਆ ਸੇਮ ਹੀ ਇਹਦਾ ਮੈਂ ਜਦੋਂ ਨਾਲ ਪੈਂਦਾ ਸੁਣਦਾ ਕਰਦਾ ਉਹ ਕਰੈਕਟਰ ਅੰਦਰ ਚਲਾ ਜਾਂਦਾ ਉਹ 3-4 ਚਪੇੜੇ ਮਾਰਦਾ ਪ੍ਰਿੰਸੇ ਦੇ ਵੀ ਭਾਅ ਟੇਕੇ ਜੋ ਬੋਲਿਆ ਤਾਂ ਹਿਸਾਬ ਲਾ ਲਈ ਆਪਦਾ ਇੰਨੀ ਕੀ ਗੱਲ ਹੈ ਮੇਰੀ ਵੀ ਡੈਡੀ ਨੂੰ ਬਹੁਤ ਟਾਈਮ ਹੋਏ ਗੱਲ ਨਹੀਂ ਸੀ ਤਾਂ ਮੈਂ ਮੰਮੀ ਨੂੰ ਫੋਨ ਲਾਇਆ ਡੈਡੀ ਕਿੱਥੇ